मेरा नाम डॉक्टर मुनीश खुराना है, मैं एमडी मेडिसिन हाँ। मैं 1995-96 तो पिछले 26-27 साल तो कम कर रहा है और मैं 2001 च एक क्लिनिक खोली सी और उदों दी प्रैक्टिस करते मैं लगता मैं ज़्यादा नहीं तो 20 लाख मरीज तो देख ही चुका हाँ हूँ तक अपनी लाइफ के लिए। ठीक है, मैं इतने क्लिनिक करना मॉर्निंग क्लिनिक करना 10 to 1 और शाम को 5 to 7:30-8 बजे तक क्लिनिक कर रहा है। 1 बजे तो बाद मैं अपने हॉस्पिटल इनोसेंट हार्ट्स खांबड़े चला जाना है। अज मैं इतों 1 बजे निकलिया 6:15 और मैं 1:30-2 बजे का शट टाइम से मैं उत्थे हॉस्पिटल राउंडस कर रहा थी तो मैनू SHO साहब का फोन आया 4 नंबर तो कि डॉक्टर साहब तुहाडे क्लिनिक के बाहर खड़े हैं। तो मैं SHO 4 नंबर बोल रहा, मैंने लगा कि शायद दिखा आए हो। ठीक है, मैं कहा भाजी मैं तो शामी 5 बजे हूँ। कहते नहीं जी असी ना हेल्थ डिपार्टमेंट वाले बंदे नाल दे नाल आए हैं, तुहाडे क्लिनिक दे असी एक चैकअप चैक करना, तो क्लिनिक बंद है। मैं कहा हाँ जी मेरी क्लिनिक तो 5 बजे खुलती है। तो मैं कहते कि तुसी कित्थे गए, मैं कहा मैं खांबड़े हैगा, मैं तो राउंडस कर रहा हैगा। तो कहते जी क्लिनिक खुलवा सकते हो जो तुम आ सकते। मैं कहा मैं तो क्लिनिक खुलवा देना, मेरा मुंडा इतने होंगे मैं पता कर लेना कितने नेड़े नेड़े रोटी रूटी खान गया होना। मैं उन्होंने फोन किया शायद रोटी खा रहा से ज़रा रोटी छड़ के आ गया, उस 10-15 मिनट लग गए इतने आ गया। मैंने बिच भी SHO साहब का द्वारा फोन आया कि आया नहीं मुंडा, मैं कहा आंदा होना। ठीक है, वो बेचारा आके इतने मतलब चौंक से खड़ा हो गया, उन्होंने देखी पुलिस डर ही गया। मैं कहा नहीं तू जा अंदर अपने को गलत काम करते हैं। अच्छा, मैं कहा तू चेक कर लो। मैंने लगा कि जिदा एक डिपार्टमेंट वाले आते हैं डॉक्टर है असी कोई शायद कोई प्रोटोकॉल होंगे होएगा, तो मेरे ना अज तक तो इदा कभी होया ही नहीं, तो प्रोटोकॉल होएगा अपना चेकअप कर लेंगे। 10 मिनट बाद ना मेरे किसी सज्जन का मैंने फोन आ गया कि डॉक्टर साहब की हो गया। मैं की होया थोड़ा इस पता भी नहीं, कहते तो लाइव न्यूज आ रही है। फ्रैंकली स्पीकिंग उदो मैं डिस्टर्ब हो गया और मैंने गुस्सा चढ़ गया। तो मैं उस टाइम तक चुक के SHO साहब ने दोबारा फोन किया। मैं कहा सर जी गल है कि मैं थोड़े कोऑपरेट कर रहा, तुम मेरे प्रेमिसिस विदाउट मेरी इजाजत, ठीक है, विदाउट एनी समन, विदाउट एनी वारंट, ठीक है, तुम बढ़ गए हो। मैं थोड़े कोऑपरेट कर रहा, अपना बंदा स्पैशली भेज कर रहा और तुम मीडिया लैके नाल पहुँच गए हो। एक ही तरीका मेरी 27-28 साल की जी मेहनत है तुमने 5 मिनटों खराब कर दी कि लोग तो समझते कि डॉक्टर चोर है, जो तुम जो भी करना की करना, तुम जो भी करना मैं तुम्हें कभी नहीं मना करता। कानून के हिसाब से मैं चलना वाला बंदा, मैं डरपोक आदमी हाँ, मैं तो करता काम है करता है, ठीक है, एंड तुम करता। मैंने SHO साहब ने अगर गया कहीं सू कानून ना सिखाओ, सूँ पता से की करना है। मैं ठीक है जी कर लो जो करना। मैं उस कुछ नहीं बोलिया, ठीक है। उस तो बाद नैचुरली मेरे यार दोस्तों में फोन आए डॉक्टर साहब की हो गया कि वह खबर देखी। मैं नहीं देखी न्यूज़, मैं फ्रैंकली हाले तक नहीं देखी न्यूज़, वो वजह है कि मैं डिस्टर्ब्ड हो गया। मैं यार देख के की कराँगा, ठीक है। उस तो बाद इन्होंने अपना कोई मेरे शायद सारा ही इतने खोलिया। मैं इतने मेरे भाई साहब एक नेड़े है गोपाल जी, मैं उन्होंने भी किया मैं तुम पहुंचो मुंडा कहीं डर ही ना जाए कला, ठीक है। दो ही बंदे से इन्हों का भी फोन आया मेरे लैब के है मेरे न 1995-96 तो मेरे नाल ही ने, ठीक है। मैं इन्होंने मैंने फोन आया, मैं कोई गल नहीं गोपाल जी है तुम ना जाओ, यह रहा कबूतर रोड इन्फॉर्म किया गया। जो आप मैडम का वर्षन दिता हाँ उदो मैडम का कहना सू चंडीगढ़ ओड रहे हैं क्लिनिक चेकिंग करो चेकिंग, मैं कहूँ मना करता हाँ जी गल है। देखो जे मैडम इन्नी समझ हैगी है, मैडम ने कोई रेकी की होगी, तुम किसी के उत्ते भी आते हो सर्च कर दो मतलब चैक तो करो, मूँह चुक के तुम तुरे आए हो। जो तुम पढ़े लिखे है बार यार तू देख बोर्ड लगा हुआ उ लिखा टाइम 9 to 12, ठीक है, शामी 5 to 8। मैं 12 बजे का मतलब 12 बजे तक पर्ची बनती, 1 बजे तक मैं इतने हूं, तुम 1:45 चल आए हो। फिर तुम मैं पता लग गया वर्षन मैडम का कि सू डॉक्टर साहब ने 20-25 मिनट बाहर खड़ा किया कि दसो मैं इतने सगा नहीं, जो तुम मेरे टाइम तो बहर आओगे तो मैं कि मैंने कि पता लगे कोई आ रहा भी 1:45 आ रहा क्लीनिक बंद ही होएगी ना, मेरी क्लीनिक बंद होती। सारी दुनिया को पता है कि 1 to 5 बजे तक डॉक्टर साहब नहीं अवेलेबल होंगे। मैं दसदा इदा यार असी ना अंदर एक मेडिसिन शॉप करते, ठीक है, वह एक ड्रग लाइसेंस साढ़े को महीना को पहले मेरी नॉलेज आया कि भाई ड्रग लाइसेंस साढ़ा एक्सपायर हो गया, ठीक है, और जो सा पुराना पुराना ड्रग लाइसेंस एक्सपायर हो गया। तो मैं क्या एक्सपायर हो गया तो नवा अप्लाई करो, ठीक है। जो असी पता पुता किया डिपार्टमेंट के सू पता लगे कि जी प्रेजेंट सिचुएशन चा ड्रग लाइसेंस अप्लाई नहीं हो सकता, क्योंकि जो तुम पहलों असी ड्रग लाइसेंस लिता से बड़े साल पहलों, मैंने तो हम साल भी याद नहीं फ्रैंकली स्पीकिंग, ठीक है। मेरे अकाउंटेंट ने मैंने कहा कि इतने जो ड्रग लाइसेंस जो किया उदो जगह का सिस्टम नहीं हों, हूँ वो कहें 120 स्क्वेयर फीट जगह चाहिए है,
ਤੁਸੀਂ ਅਗਰ ਦੇਖੋਗੇ ਧਿਆਨ ਨਾਲ ਤੁਸੀਂ ਬੇਸ਼ੱਕ ਵੀਡੀਓ ਲੈ ਲੈਣਾ ਤੁਸੀਂ ਦੇਖੋ ਮੈਂ ਵਿੱਚ ਵਿੱਚ ਦੁਆਰ ਤੋੜਾ ਤੋੜਾ ਪਈ ਹੈ ਉਹਦੇ ਸ਼ਰ ਪਲਸਤਰ ਵੀ ਹੋ ਰਿਹਾ ਹੈਗਾ ਬੰਦੇ ਅੱਜ ਮਿਸਤਰੀ ਸਵੇਰੇ ਲੱਗੇ ਹੋਏ ਸੀ ਮੈਂ ਤਾਂ ਨਿਕਲ ਗਿਆ ਮੈਂ ਦੇਖਿਆ ਨਹੀਂ ਹੈ ਕਿਉਂਕਿ ਅਸੀਂ ਔਰ ਅਸੀਂ ਫੀਸ ਜਮ੍ਹਾਂ ਕਰਾਤੀ ਹੋਈ ਨਵੇਂ ਡਰੱਗ ਲਾਇਸੈਂਸ ਵਾਸਤੇ ਠੀਕ ਹੈ ਔਰ ਪੋਰਟਲ 'ਤੇ ਸ਼ਾਇਦ ਹੁੰਦਾ ਹੈਗਾ ਲੜਕਾ ਕਰਦਾ ਕਿਉਂਕਿ ਦੇਖੋ ਮੇਰੇ ਕੋਲ ਟਾਈਮ ਨਹੀਂ ਹੁੰਦਾ ਮੇਰਾ ਸ਼ਡਿਊਲ ਬਹੁਤ ਟਾਈਟ ਹੁੰਦਾ ਮੈਂ ਸਵੇਰ ਤੋਂ ਸ਼ਾਮ ਤੱਕ ਰਾਤ ਤੱਕ ਲੱਗਾ ਰਹਿੰਦਾ ਹੈਗਾ ਹੋਸਪਿਟਲ ਵੀ ਜਾਣਾ ਹੁੰਦਾ ਉੱਥੇ ਵੀ ਦੇਖਣਾ ਹੁੰਦਾ ਠੀਕ ਹੈ ਤੋ ਪੋਰਟਲ 'ਤੇ ਅਪਲਾਈ ਕਰਤਾ ਅਸੀਂ ਪੈਸੇ ਵੀ ਕੋਈ 3,000 ਰੁਪਏ ਸ਼ਾਇਦ ਫੀਸ ਜਮ੍ਹਾਂ ਹੁੰਦੀ ਉਹ ਵੀ ਜਮ੍ਹਾਂ ਕਰਾ ਦਿੱਤੀ ਹੋਈ ਆ ਫਾਈਲ ਜਮ੍ਹਾਂ ਨਹੀਂ ਹੋ ਰਹੀ ਪਹਿਲੋਂ ਸੋਢਲ ਦਾ ਮੇਲਾ ਆ ਗਿਆ ਜੀ ਫਿਰ ਆਹ ਛੁੱਟੀ ਆ ਗਈ ਜੀ ਫਿਰ ਕੋਈ ਖੇਡਾਂ ਆ ਗਈਆਂ ਜੀ ਕਦੀ ਕੁਛ ਪਿਛਲੇ 10-15 ਦਿਨ ਤੋਂ ਸਾਡੀ ਫਾਈਲ ਜਮ੍ਹਾਂ ਨਹੀਂ ਹੋ ਰਹੀ ਸੀ ਕੰਮ ਨਹੀਂ ਹੋ ਰਹੀ ਸੀ ਅਸੀਂ 4-5 ਦਿਨ ਪਹਿਲੋਂ ਫੀਸ ਔਨਲਾਈਨ ਸ਼ਾਇਦ 4-5 ਦਿਨ ਪਹਿਲੋਂ ਕਿ ਹਫ਼ਤਾ ਮੈਨੂੰ ਇਹਦਾ ਯਾਦ ਨਹੀਂ ਫਰੈਂਕਲੀ ਸਪੀਕਿੰਗ ਅਸੀਂ ਜਮ੍ਹਾਂ ਕਰਾ ਦਿੱਤੀ ਹੈ ਠੀਕ ਹੈ ਔਰ ਫਾਈਲ ਹਾਲੇ ਤੱਕ ਜਮ੍ਹਾਂ ਨਹੀਂ ਇੱਥੇ ਲੋਕਲ ਕਿਤੇ ਹੋਣੀ ਹੈ ਉਹ ਵੀ ਮੇਰੇ ਖਿਆਲ ਸ਼ਾਇਦ ਸੋਮਵਾਰ ਜਾਂ ਮੰਗਲਵਾਰ ਹੁਣ ਕਿਤੇ ਜਦੋਂ ਵੀ ਨੈਕਸਟ ਵਰਕਿੰਗ ਡੇ 'ਚ ਹੋ ਜਾਏਗੀ ਜਦੋਂ ਮੈਨੂੰ ਪਤਾ ਲੱਗਾ ਕਿ ਮੇਰਾ ਡਰੱਗ ਲਾਇਸੈਂਸ ਐਕਸਪਾਇਰ ਹੋ ਗਿਆ ਯਾਰ ਮੈਨੂੰ ਐਗਜੈਕਟ ਡੇਟ ਤਾਂ ਨਹੀਂ ਯਾਦ ਹੈਗੀ ਪਰ ਮੈਨੂੰ ਜੋ ਮੇਰੇ ਆਪਣੇ ਨੌਲੇਜ ਦੇ ਵਿੱਚ ਕਿਉਂਕਿ ਡਾਕਟਰ ਲੋਕ ਤਾਂ ਨਲਾਇਕ ਹੀ ਹੁੰਦੇ ਆ ਇਹਨਾਂ ਚੀਜ਼ਾਂ ਦੇ ਵਿੱਚ ਪਤਾ ਨਹੀਂ ਹੁੰਦਾ ਸੀ ਆਪਣੇ ਮਰੀਜ਼ ਦੇਖੀ ਜਾਈਦੇ ਆ ਮੈਨੂੰ ਸ਼ਾਇਦ ਮਹੀਨਾ ਕੁ ਹੋ ਗਿਆ ਹੋਏਗਾ ਜਾਂ 15-20 ਦਿਨ ਹੋ ਗਏ ਹੋਣਗੇ ਮੇਰੇ ਨਾਮ 'ਤੇ ਹੀ ਹੈ ਅੱਛਾ ਮੇਰੇ ਨਾਮ 'ਤੇ ਹੀ ਹੈ ਯਾਰ ਡਰੱਗ ਲਾਇਸੈਂਸ ਠੀਕ ਹੈ ਮੇਰੇ ਨਾਮ 'ਤੇ GST ਨੰਬਰ ਵੀ ਹੈਗਾ ਇੱਕ ਇੱਕ ਕੰਮ ਅਸੀਂ ਇੱਥੇ ਇੱਕ ਨੰਬਰ 'ਚ ਕਰਦੇ ਹਾਂ ਕੋਈ 2 ਨੰਬਰ ਦਾ ਮੈਂ ਧੰਦਾ ਨਾ ਇੱਥੇ ਕਰਦਾ ਨਾ ਹੋਸਪਿਟਲ ਕਰਦਾ ਠੀਕ ਹੈ ਅਗਰ ਕਿਸੇ ਨੇ ਮੇਰੀ ITR ਚੈੱਕ ਕਰਨੀ ਹੋਏਗੀ ਮੈਨੂੰ ਲੱਗਦਾ ਨਹੀਂ ਜਿਉਂ ਦਾ ਲੋਕ ਇੰਨੀ ITR ਭਰਦੇ ਹੋਣਗੇ ਕਿਉਂਕਿ ਆਈ ਡੂ ਐਵਰੀਥਿੰਗ ਅਕੋਰਡਿੰਗ ਟੂ ਲਾਅ ਮੈਂ ਬਹੁਤ ਡਰਪੋਕ ਆਦਮੀ ਹਾਂ ਠੀਕ ਹੈ ਔਰ ਮੈਂ ਚਾਹੁੰਦਾ ਤਾਂ ਜ਼ਿੰਦਗੀ 'ਚ ਬਾਹਰ ਵੀ ਜਾ ਸਕਦਾ ਪਰ ਮੈਨੂੰ ਆਪਣੇ ਦੇਸ਼ ਨਾਲ ਬਹੁਤ ਪਿਆਰ ਹੈ ਕਿ ਮੈਂ ਇਸ ਲਈ ਮੈਂ ਡਰਪੋਕ ਹਾਂ ਜਦੋਂ ਆਇਆ ਮਤਲਬ ਕੋਈ ਬੰਦਾ ਸੀ ਮੈਂ ਦੱਸ ਲੈਣਾ ਤੁਹਾਨੂੰ ਜਿਹੜੀ ਮੈਡੀਸਨ ਮਿਲਦੀ ਸੀ ਮੈਂ ਨਹੀਂ ਕਹਿੰਦਾ ਨਹੀਂ ਮਿਲਦੀ ਸੀ ਉਹ ਮਹੀਨਾ 1.5 ਮਹੀਨਾ ਪੁਰਾਣੀ ਗੱਲ ਹੈ ਜਦੋਂ ਮੈਨੂੰ ਪਤਾ ਲੱਗਾ ਮੇਰਾ ਡਰੱਗ ਲਾਇਸੈਂਸ ਮੈਂ ਦੇਖੋ ਮੈਂ ਅਗਰ ਮੈਂ ਇੱਥੇ ਇੱਕ ਸੇਲ ਕਰ ਰਿਹਾ ਮੈਡੀਸਨ ਸੇਲ ਕਰ ਰਿਹਾ ਤੇ ਮੈਨੂੰ ਉਹਦੀ ਕਮਾਈ ਆਉਂਦੀ ਹੋਊਗੀ ਮੈਨੂੰ ਕੀ ਲੋੜ ਪਈ ਕਿ ਮੈਂ ਆਪਣੀ ਕਮਾਈ ਨੂੰ ਬੰਦ ਕਰ ਦੇਵਾਂ ਤੁਸੀਂ ਦੇਖੋ ਤੁਸੀਂ ਪੜ੍ਹੇ ਲਿਖੇ ਹੋ ਐਵਰੀਥਿੰਗ ਇਜ਼ ਇਨ ਬਲੈਕ ਐਂਡ ਵਾਈਟ ਤੁਸੀਂ ਮਾਰਕੀਟ 'ਚ ਦਵਾਈ ਆਉਂਦੀ ਹੈ ਨਾ ਤੁਸੀਂ ਦੇਖੋ ਲਾਸਟ ਬਿਲ ਡਾਕਟਰ ਮਨੀਸ਼ ਕਾਨਾ ਕਲੀਨਿਕ ਕਦੋਂ ਇਸ਼ੂ ਹੋਇਆ ਪਿਛਲੇ 15-20 ਦਿਨ 25 ਦਿਨ ਤੋਂ ਮੇਰੇ ਕੋਲ ਦਵਾਈ ਨਹੀਂ ਆ ਰਹੀ ਕਿਉਂਕਿ ਮੈਂ ਵੇਚ ਹੀ ਨਹੀਂ ਰਿਹਾ ਮੈਂ ਤਾਂ ਚਲੋ ਬੰਦੇ ਨੂੰ ਜਦੋਂ ਪੁੱਛਿਆ ਜਿਹੜਾ ਇੱਥੇ ਮਤਲਬ ਵਿਅਕਤੀ ਆਇਆ ਸੀ ਮੈਂ ਤੈਨੂੰ ਕਹਿ ਰਿਹਾ ਕਿ ਮੈਨੂੰ ਯਾਦ ਨਹੀਂ ਕਿ 20 ਦਿਨ ਪੁਰਾਣੀ ਗੱਲ ਹੈ ਕਿ 25 ਦਿਨ ਗੱਲ ਹੈ ਤੇ ਤਰੀਕ ਏਦਾਂ ਏਦਾਂ ਉਹ ਵੀ ਬੰਦਾ ਹੋ ਸਕਦਾ ਜਿਹੜਾ ਕਹਿ ਸਕਦਾ 15 ਦਿਨ ਪਹਿਲਾਂ ਲੈ ਗਿਆ ਪਰ ਜਿਸ ਤੱਕ ਮੇਰੀ ਨੌਲੇਜ ਹੈ ਅਸੀਂ ਅਗਸਤ ਦੇ ਮਹੀਨੇ ਦੇ ਵਿੱਚ ਇਹਨੂੰ ਬੰਦ ਕਰ ਦਿੱਤਾ ਸੀ ਠੀਕ ਹੈ ਅੱਜ ਕਿੱਥੇ ਹੈਗੇ ਆਪਾਂ ਆਲਮੋਸਟ ਮਿਡ ਆਫ ਸਪਟੰਬਰ 'ਚ ਪਹੁੰਚ ਅਸੀਂ ਅਗਸਤ ਦੇ ਮਹੀਨੇ ਤੋਂ ਨਹੀਂ ਸੇਲ ਕਰ ਰਹੇ ਠੀਕ ਹੈ ਮੈਂ ਜਦੋਂ ਨਵਾਂ ਡਰੱਗ ਲਾਇਸੈਂਸ ਆਏਗਾ ਮੈਂ ਦੁਬਾਰਾ ਸੇਲ ਕਰਾਂਗਾ ਮੈਡੀਸਨਸ ਕਿਉਂ ਨਹੀਂ ਕਰਾਂਗਾ ਮੇਰੇ ਪੇਸ਼ੈਂਟਸ ਤੰਗ ਹੁੰਦੇ ਮੇਰਾ ਪੇਸ਼ੈਂਟ ਕੋਈ ਜੰਮੂ ਆ ਰਿਹਾ ਕੋਈ ਪਠਾਨਕੋਟ ਤੋਂ ਆ ਰਿਹਾ ਕੋਈ ਅੰਮ੍ਰਿਤਸਰੋਂ ਆ ਰਿਹਾ ਕੋਈ ਮੋਗੇ ਤੋਂ ਆ ਰਿਹਾ ਕੋਈ ਮਲੇਰਕੋਟ ਲੁਧਿਆਣੇ ਤੋਂ ਵੀ ਆਉਂਦੇ ਮੇਰੇ ਕੋਲ ਪੇਸ਼ੈਂਟਸ ਦੂਰੋਂ ਦੂਰੋਂ ਪੇਸ਼ੈਂਟਸ ਆਉਂਦੇ ਤੰਗ ਹੁੰਦੇ ਉਹਨਾਂ ਨੂੰ ਮੈਡੀਸਨਸ ਨਹੀਂ ਮਿਲਦੀਆਂ ਤਾਂ ਮੈਂ ਕਿਉਂ ਨਹੀਂ ਕਰਾਂਗਾ ਮੈਂ ਉਸ ਗੱਲ ਤੋਂ ਇਨਕਾਰ ਨਹੀਂ ਕਰਦਾ ਕਿ ਮੈਂ ਦਵਾਈ ਨਹੀਂ ਵੇਚਾਂਗਾ ਪਰ ਮੈਂ ਵੇਚਾਂਗਾ ਉਦੋਂ ਜਦੋਂ ਮੇਰੇ ਕੋਲ ਡਰੱਗ ਲਾਇਸੈਂਸ ਆ ਜਾਏਗਾ ਅਗਰ ਡਿਪਾਰਟਮੈਂਟ ਮੈਂ ਡਰੱਗ ਲਾਇਸੈਂਸ ਇਸ਼ੂ ਕਰਦਾ ਹੈਗਾ ਦੈਨ ਆਈ ਸੈਲ ਅਦਰਵਾਈਜ਼ ਆਈ ਐਮ ਸੈਲਫ ਸਫੀਸ਼ੀਐਂਟ ਮੈਨੂੰ ਮਤਲਬ ਕਿ ਇੱਥੇ ਦਵਾਈ ਵੇਚੀ ਜਾਂਦੀ ਸੀ ਪਰ ਲਾਇਸੈਂਸ ਆਪਣਾ ਜਦੋਂ ਮੇਰੀ ਨੌਲੇਜ ਹਾਂ ਅਸੀਂ ਨਹੀਂ ਵੇਚ ਰਹੇ ਨਹੀਂ ਵੇਚ ਰਹੇ ਨਹੀਂ ਵੇਚ ਰਹੇ ਮੈਨੂੰ ਨਹੀਂ ਮੈਂ ਫਰੈਂਕਲੀ ਸਪੀਕਿੰਗ ਮੈਂ ਤੁਹਾਨੂੰ ਇਹ ਵੀ ਨਹੀਂ ਦੱਸ ਸਕਦਾ ਕਿ ਮੇਰਾ ਡਰੱਗ ਲਾਇਸੈਂਸ ਕਦੋਂ ਦਾ ਐਕਸਪਾਇਰਡ ਹੈ ਕੋਈ ਮੈਂ ਨਹੀਂ ਕਾਗਜ਼ ਦੇਖੇ ਠੀਕ ਹੈ ਮੈਂ ਇਸ ਮਾਮਲੇ 'ਚ ਬਹੁਤ ਮਤਲਬ ਨਲਾਇਕ ਸਮਝ ਲਓ ਮੈਨੂੰ ਜੋ ਮਰਜ਼ੀ ਕਹਿ ਲਓ ਪਰ ਜਿਸ ਦਿਨ ਮੇਰੀ ਨੌਲੇਜ 'ਚ ਆਇਆ ਔਰ ਇਸ ਗੱਲ ਨੂੰ ਮੇਰੇ ਸਾਹ ਨਾਲ ਮਹੀਨੇ ਤੋਂ ਉੱਤੇ ਹੋ ਗਿਆ ਹੋਇਆ ਮੈਂ ਉਸੇ ਦਿਨ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ ਕੁਛ ਗ੍ਰੇਸ ਪੀਰੀਅਡ ਹੁੰਦਾ ਹੋਏਗਾ ਮੈਂ ਕਿਹਾ ਤੁਸੀਂ ਇੱਦਾਂ ਕਰੋ ਕਿ ਤੁਸੀਂ ਨਵਾਂ ਡਰੱਗ ਲਾਇਸੈਂਸ ਅਪਲਾਈ ਕਰ ਦਿਓ ਅਤੇ ਇਹਨਾਂ ਨੇ ਕਿਹਾ ਕਿ ਨਹੀਂ ਜੀ ਸਰ ਜਗ੍ਹਾ ਵੱਡੀ ਕਰਨੀ ਪੈਣੀ ਠੀਕ ਹੈ ਮੈਂ ਕਰ ਦਿੰਦੇ ਵੱਡੀ ਤੋੜ ਦਿੱਤੀ ਤੁਸੀਂ ਦੇਖੋ ਦੇਖੋ ਚੈੱਕ ਕਰੋ ਮੈਂ ਤੁਹਾਨੂੰ ਦਿਖਾਉਣਾ ਸ਼ਾਇਦ ਤੁਹਾਨੂੰ ਦੇਖਿਆ ਟੋਟੀ ਉੱਥੇ ਪਲਸਤਰ ਵੀ ਹੋ ਰਿਹਾ ਠੀਕ ਹੈ ਨਾ ਪਲਸਤਰ ਵੀ ਹੋ ਰਿਹਾ ਤੁੜਵਾਈ ਵੀ ਅਸੀਂ ਜਗ੍ਹਾ ਕਰਾਈ ਵੱਡਾ ਕਰਾਓ ਉੱਥੇ AC ਵੀ ਲੱਗਣਾ ਕਿਉਂਕਿ AC ਵੀ ਲੱਗਣਾ ਅਤੇ ਪੁਰਾਣਾ AC ਖਰਾਬ ਹੋ ਗਿਆ ਸੀ ਮੈਂ ਕਿਹਾ ਨਵਾਂ ਲਵਾਂਗੇ ਹੁਣ ਜਦੋਂ ਕਿਉਂਕਿ ਉਹ ਵੀ ਜ਼ਰੂਰੀ ਹੈ ਠੀਕ ਹੈ ਨਾ ਸਰ ਇੱਕ ਹੋਰ ਸੱਚੀ ਪੁੱਛੇ ਮੈਨੂੰ ਨਹੀਂ ਪਤਾ ਇਹ ਤਾਂ ਡਰੱਗ ਡਿਪਾਰਟਮੈਂਟ ਮੈਨੂੰ ਨਹੀਂ ਪਤਾ ਕਿ 2 ਸਾਲਾਂ ਬਾਅਦ ਹੁੰਦਾ ਹੈ ਕਿ 5 ਸਾਲ ਦਾ ਹੁੰਦਾ ਕਿ ਸਾਲ ਦਾ ਹੁੰਦਾ ਮੈਨੂੰ ਨਹੀਂ ਪਤਾ ਮੈਂ ਤੁਹਾਨੂੰ ਦੱਸ ਰਿਹਾ ਇਹਨਾਂ ਚੀਜ਼ਾਂ 'ਚ ਮੈਂ ਨਲਾਇਕ ਹਾਂ ਨਾ ਮੈਂ ਕਦੇ ਧਿਆਨ ਦਿੱਤਾ ਹੈਗਾ ਠੀਕ ਹੈ ਇਹ ਮੇਰੀ ਨਲਾਇਕੀ ਹੈ ਮੈਂ ਮੰਨਦਾ ਜਿਹੜੀ ਮੇਰੀ ਗਲਤੀ ਹੈ ਮੇਰੀ ਗਲਤੀ ਹੈ ਕਿ ਡਰੱਗ ਲਾਇਸੈਂਸ ਐਕਸਪਾਇਰ ਹੋ ਗਿਆ ਸੀ ਮੇਰੀ ਨੌਲੇਜ 'ਚ ਜਦੋਂ ਆਇਆ ਮੈਂ ਉਸੇ ਟਾਈਮ ਦਵਾਈਆਂ ਬੰਦ ਕਰ ਦਿੱਤੀ ਹੋ ਸਕਦਾ ਇਹਨੂੰ ਤੁਸੀਂ ਮੇਰੀ ਨਲਾਇਕੀ ਕਰ ਸਕਦੇ ਹੋ ਜੋ ਮਰਜ਼ੀ ਕਰ ਸਕਦੇ ਹੋ ਮੈਂ ਐਵੇਂ ਕਹਾਂ ਮੈਂ ਅਣਜਾਣ ਆਇਆ ਪੁੱਛਿਆ ਨਹੀਂ ਪਰ ਇਹ ਤੁਸੀਂ ਮੇਰੇ ਬਿੱਲ ਵੀ ਚੈੱਕ ਕਰ ਸਕਦੇ ਹੋ ਡਿਪਾਰਟ ਮੇਰੇ ਚਲੋ ਮੈਂ ਬਿੱਲ ਮੈਨੂੰ ਇਹ ਵੀ ਸਮਝ ਲਓ ਕਿ ਡਾਕਟਰ ਬਿੱਲ ਮੈਨੂੰ ਪਲੇਟ ਕਰ ਰਿਹਾ ਠੀਕ ਹੈ ਤੁਸੀਂ
ਮਾਰਕੀਟ 'ਚ ਪਤਾ ਕਰ ਲਓ ਕਿਹਦੇ ਕੋਲੋਂ ਦਵਾਈਆਂ ਆਉਂਦੀਆਂ। ਉੱਥੋਂ ਤਾਂ ਬਿੱਲ ਇਸ਼ੂ ਹੁੰਦੇ ਹੀ ਹੋਣਗੇ ਨਾ ਮੈਨੂੰ, ਹੋਲਸੇਲਰ ਕੋਲ ਤਾਂ ਆਉਂਦੇ ਹੀ ਹੋਣਗੇ ਨਾ। ਅਤੇ ਮੈਂ ਦਵਾਈਆਂ ਨਹੀਂ ਵੇਚ ਰਿਹਾ, ਠੀਕ ਹੈ ਨਾ। ਮੈਂ ਇਹ ਨਹੀਂ ਕੀਤਾ ਕਿ ਮੈਂ ਰਾਤੋਂ ਰਾਤ ਦਵਾਈਆਂ ਕੱਢ ਕੇ ਕਿਤੇ ਗਾਇਬ ਹੋ ਗਏ, ਤੁਸੀਂ ਇਹੀ ਪੁੱਛਣਾ ਚਾਹੁੰਦੇ ਹੋ ਨਾ ਮੇਰੇ ਕੋਲ। ਇਸ ਤਰ੍ਹਾਂ ਨਹੀਂ, ਮੈਂ ਪਿਛਲੇ 20-25 ਦਿਨ ਤੋਂ ਮੇਰੇ ਹਿਸਾਬ ਨਾਲ ਜੋ ਮੇਰੇ ਖਿਆਲ ਮਹੀਨਾ ਹੀ ਹੋ ਗਿਆ ਹੋਏਗਾ ਕਿ ਦਵਾਈਆਂ ਨਹੀਂ ਵੇਚਦਾ। ਹਾਂ, ਜਦੋਂ ਮੇਰੇ ਕੋਲ ਡਰੈਗ ਲਾਇਸੈਂਸ ਆ ਜਾਂਦਾ ਅਗਲੇ ਹਫ਼ਤੇ ਆ ਜਾਂਦਾ, ਉਸ ਤੋਂ ਅਗਲੇ ਹਫ਼ਤੇ ਆਉਂਦਾ, ਮੈਂ ਫਿਰ ਕਰਾਂਗਾ। ਕਿਉਂ ਨਹੀਂ ਕਰਾਂਗਾ? ਐਵਰੀ ਡਾਕਟਰ ਡਜ਼ ਇਟ। ਮੈਂ ਕੋਈ ਉਹ 'ਚ ਕੋਈ ਕਾਨੂੰਨ ਨੂੰ ਗਲਤ ਕੰਮ ਨਹੀਂ ਕਰ ਰਿਹਾ ਕੋਈ, ਮੈਂ ਔਰ ਤੁਸੀਂ ਆ ਕੇ ਉਦੋਂ ਵੀ ਚੈੱਕ ਕਰ ਸਕਦੇ ਹੋ ਯਾਰ ਮੇਰੇ ਬਾਰੇ ਤਾਂ। ਮੈਂ ਪਤਾ ਨਹੀਂ ਹੁਣ ਤੁਸੀਂ ਜਾਣਦੇ, ਤੁਹਾਡੇ ਤਾਂ ਸ਼ਾਇਦ ਉਮਰ ਨਹੀਂ ਹੋਣੀ ਜਿਹੜੀ ਮੈਨੇ ਵਾਰ, ਤੁਸੀਂ ਇੱਕ ਸਰਵੇ ਕਰਾਓ ਜਲੰਧਰ ਸ਼ਹਿਰ 'ਚ, ਪੁੱਛੋ ਉਹ 'ਚ ਇੱਕ ਕੁਸ਼ਚਨ ਪਾਓ, ਕਿਆ ਡਾਕਟਰ ਮਨੀਸ਼ ਰਾਣਾ ਚੋਰ ਹੈ? ਜੇ ਯੈਸ ਜ਼ਿਆਦਾ ਆਏਗਾ ਮੈਂ ਡਾਕਟਰੀ ਛੱਡ ਦੂੰਗਾ। ਹਾਂ, ਠੀਕ ਹੈ ਨਾ, ਪਰ ਕਿਉਂਕਿ ਮੈਨੂੰ ਹੁਣ ਕਟਕਰੇ 'ਚ ਖੜਾ ਕੀਤਾ ਜਾ ਰਿਹਾ ਹੈਗਾ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਮੈਂ ਦਵਾਈਆਂ ਦਾ ਕੰਮ ਨਹੀਂ ਫਿਲਹਾਲ ਕਰ ਰਿਹਾ ਸੀਗਾ, ਠੀਕ ਹੈ। ਅੱਜ ਦਾ ਕੰਮ ਕਿਉਂ ਹੋਇਆ ਇਹ ਮੇਰੀ ਨੌਲੇਜ ਤੋਂ ਬਾਹਰ ਹੈ, ਨਾ ਹੀ ਮੇਰੇ ਕੋਲ ਟਾਈਮ ਹੈ। ਮੈਨੂੰ ਬਹੁਤ ਲੋਕਾਂ ਨੇ ਕਿਹਾ, ਮੈਨੂੰ ਮੇਰੇ ਮਿੱਤਰਾਂ ਸੱਜਣਾਂ ਨੇ ਬੜਿਆਂ ਨੇ ਕਿਹਾ ਕਿ ਤੁਸੀਂ ਜੀ ਉਹਨਾਂ ਦੇ ਡੀਫੇਮੇਸ਼ਨ ਦਾ ਕੇਸ ਕਰੋ, ਆਹ ਕਰੋ, ਤੁਸੀਂ ਪ੍ਰੈਸ ਕਾਨਫਰੰਸ ਕਰੋ, ਉਹ ਕਰੋ। ਮੈਂ ਸਮਝ ਨਹੀਂ ਗਿਆ ਕਿਉਂ ਯਾਰ, ਉਹ ਆਪਣਾ ਕੰਮ ਕਰ ਰਹੇ ਸੀਗੇ, ਤਰੀਕਾ ਗਲਤ ਸੀ। ਤਰੀਕਾ ਇਹ ਗਲਤ ਸੀਗਾ ਕਿ ਦੇ ਸ਼ੁੱਡ ਹੈਵ ਕਮ, ਦੇ ਸ਼ੁੱਡ ਹੈਵ ਸਰਚਡ। ਅਗਰ ਮੈਂ ਕਸੂਰਵਾਰ ਹੁੰਦਾ, ਮੇਰੀ ਖਬਰ ਵੀ ਲਾਉਂਦੇ, ਮੈਨੂੰ ਅੰਦਰ ਵੀ ਕਰਾਉਂਦੇ, ਮੈਨੂੰ ਹੱਥਗੜ ਵੀ ਲਾਉਂਦੇ, ਮੈਨੂੰ ਮੀਡੀਆ ਸਾਹਮਣੇ ਵੀ ਖੜਾ ਕਰਦੇ, ਪਰ ਮੀਡੀਆ ਨੂੰ ਨਾਲ ਲੈ ਕੇ ਆ ਕੇ ਮੇਰੀ ਰੈਪੂਟੇਸ਼ਨ ਖਰਾਬ ਕਰਨਾ, ਉਹਨਾਂ ਨੇ ਮਾੜੀ ਕੀਤੀ ਹੈ। ਉਹਨਾਂ ਨੂੰ ਝਾਕਣਾ ਚਾਹੀਦਾ ਆਪਣੇ ਅੰਦਰ, ਸਿਰਫ ਆਪਣੀ ਵਾਹ ਵਾਹ ਕਰਾਉਣ ਵਾਸਤੇ ਉਹਨਾਂ ਨੇ ਮੀਡੀਆ ਨੂੰ ਨਾਲ ਲੈ ਕੇ ਆਇਆ, ਜਿਹੜਾ ਨਹੀਂ ਬਣਦਾ ਸੀ। ਜਦੋਂ ਮੈਂ ਕੋਈ ਚੋਰ ਨਹੀਂ ਹੈਗਾ, ਠੀਕ ਹੈ, ਅਗਰ ਮੈਂ ਚੋਰ ਸਾਬਿਤ ਹੋ ਜਾਂਦਾ, ਮੈਨੂੰ ਖਟਕਰੇ 'ਚ ਖੜਾ ਕਰਦੇ, ਮੈਨੂੰ ਫਾਂਸੀ ਲਾ ਦਿੰਦੇ, ਫਿਰ ਮੀਡੀਆ ਨੂੰ ਬੁਲਾਉਂਦੇ। ਪਰ ਕਹਿੰਦੇ ਤੁਸੀਂ ਨਾਲ ਹੀ ਮੀਡੀਆ ਨੂੰ ਲਿਆ ਕੇ ਔਰ ਉਹਦੀ ਲਾਈਵ ਨਿਊਜ਼ ਚਲਾ ਰਹੇ ਹੋ ਕਿ ਲੋ ਜੀ ਡਾਕਟਰ ਮਨੀਸ਼ ਰਾਣਾ ਕੇ ਰੇਡ ਹੋ ਗਈ, ਫਲਾਣਾ ਹੋ ਗਿਆ। ਤੁਸੀਂ ਦੇਖੋ ਮੇਰੀ ਇੱਥੇ ਇੰਨੇ ਸਾਲਾਂ 'ਚ ਰੈਪੂਟੇਸ਼ਨ ਬਣੇਗੀ, ਦੁਨੀਆ ਦੇ ਦੇਖਿਆ ਹੀ ਹੋਏਗਾ ਬਾਹਰ ਪੁਲਿਸ ਆਈ, ਠੀਕ ਹੈ ਨਾ। ਉਹ ਕੀ ਸੋਚ ਦੇਣਗੇ ਮੇਰੇ ਬਾਰੇ? ਮੈਂ ਕਿਹਨੂੰ ਐਕਸਪਲੇਨੇਸ਼ਨ ਦਿੰਦਾ ਫਿਰਾਂਗਾ ਕਿ ਯਾਰ ਮੈਂ ਸੱਚਾ ਵਾਂ, ਮੈਂ ਸਹੀ ਹਾਂ? ਕਿਸੇ ਨੇ ਮੰਨਣਾ ਹੋਏਗਾ, ਮੰਨ ਲਏਗਾ, ਨਹੀਂ ਮੰਨ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਜੇ ਮੇਰੀ ਆਤਮਾ ਸਾਫ਼ ਹੈ, ਆਈ ਐਮ ਕਲੀਨ, ਮੇਰੇ ਪੇਸ਼ੈਂਟਸ ਮੇਰੇ ਨਾਲ ਖੜੇ ਹੈ, ਆਈ ਐਮ ਕਲੀਨ। ਬਾਕੀ ਜਿਹਨੇ ਜੋ ਕਰਨਾ ਕਰ ਲਵੇ, ਜੇ ਮੈਂ ਕਾਨੂੰਨ ਦੇ ਹਿਸਾਬ ਨਾਲ ਗਲਤ ਹਾਂ, ਮੈਨੂੰ ਫਾਂਸੀ ਚੜ੍ਹਾ ਦਿਓ, ਠੀਕ ਹੈ। ਮੇਰੇ ਤੁਸੀਂ ਰਿਕਾਰਡ ਚੈੱਕ ਕਰਨੇ, ਰਿਕਾਰਡ ਚੈੱਕ ਕਰ ਲਓ, ਜੋ ਮਰਜ਼ੀ ਕਰ ਲਓ, ਆਈ ਐਮ ਕਲੀਨ। ਮੈਂ ਮੰਨਦਾ ਹਾਂ ਕਿ ਮੈਂ ਦਵਾਈਆਂ ਵੇਚਦਾ ਸੀਗਾ, ਪਰ ਉਦੋਂ ਹੀ ਵੇਚਦਾ ਸੀ ਜਦੋਂ ਮੇਰੇ ਕੋਲ ਡਰੱਗ ਲਾਇਸੈਂਸ ਸੀਗਾ, ਔਰ ਮੈਂ ਇਹ ਵੀ ਕਹਿੰਦਾ ਆਈ ਵਿਲ ਰੀਸੈਲ ਇਟ ਅਗੇਨ ਵੈਨ ਆਈ ਹੈਵ ਅ ਡਰੱਗ ਲਾਇਸੈਂਸ। ਸਿੰਪਲ ਐਸ ਦੈਟ।